ਪਿੰਡ ਰਟੌਲਬੇਟ ਦੀ ਸੰਗਤ ਸੇਵਾ ਕਰਦੀ ਹੋਈ ਇਹ ਲੈ ਕੇ ਜਾਣਾ ਜੀ ਜਿਹੜੇ ਹੜ੍ਹ ਪੀੜਤ ਪਰਿਵਾਰ ਫਸੇ ਹੋਏ ਪਾਣੀ ਵਿੱਚ ਉਹਨਾਂ ਵਾਸਤੇ ਲੰਗਰ ਦੀ ਸੇਵਾ ਚੱਲ ਰਹੀ ਆ। ਪਿੰਡ ਰਟੌਲਬੇਟ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ। ਆ ਸੇਵਾਦਾਰ ਆ, ਕੁਝ ਹੋਰ ਘਰੋਂ ਘਰੀ ਗਏ ਹੋਏ ਆਉਣ ਵਾਲੇ ਆ ਬਸ। ਸੋਨੇ ਚੰਗੀ ਤਰ੍ਹਾਂ ਚੁੱਕਣੇ ਭਾਈ, ਚੌਲ ਵਿੱਚ ਕੱਖ ਨਾ ਰਹੇਗਾ। ਬਸ ਬਸ ਇੰਨਾ ਹੀ ਕੰਮ ਕਰੋ ਤੁਸੀਂ, ਖਿੱਚ ਕੇ ਰੱਖੋ ਕੰਮ ਨੂੰ ਮਾੜਾ ਜਲਦੀ ਕਰੋ। ਹਰਮਨ ਚੌਲ ਪੂਰੇ ਸਵਾਦ ਬਣਨੇ ਚਾਹੀਦੇ ਆ। ਸੇਵਾਦਾਰਾਂ ਨੂੰ ਸਿੰਘ ਸੇਵਾਦਾਰ ਬੈਠੇ ਹੋਏ ਵਿੱਚ। ਸੇਵਾਦਾਰ ਆ ਫੋਨ ਤੇ ਲੱਗੇ ਵਿੱਚ। ਸੇਵਾਦਾਰਾਂ ਦੀਆਂ ਸਟੋਰੀਆਂ ਨਹੀਂ ਪਾਉਣੀਆਂ ਕਿੰਨੇ ਕੁ ਬੰਦੇ ਮਤਲਬ ਤੁਹਾਡੇ ਸਾਹਮਣੇ ਫਸੇ ਹੋਏ ਹੋ? ਆਪਣਾ ਏਰੀਆ ਬਹੁਤ 2 से 3 हज़ार ਬੰਦਾ ਵੀ ਫਸਾ ਹੋਊਗਾ। ਜ਼ਿਆਦਾ ਹੋ ਪਿੰਡ ਦਾ ਪੱਕੇ ਆਪਣੇ ਲੱਗ ਗਿਆ। ਮਤਲਬ 2 ਤੋਂ 3 ਹਜ਼ਾਰ ਬੰਦਾ ਜਿਹੜਾ ਫਸਿਆ ਹੋਇਆ, ਜਿਹੜਾ ਆਉਣ ਨੂੰ ਤਿਆਰ ਨਹੀਂ ਹੈਗਾ ਵੀ ਅਸੀਂ ਨਹੀਂ ਆ ਹੀ ਨਹੀਂ ਸਕਦੇ ਜੀ। ਉਹ ਪਿੰਡ ਛੱਡ ਕੇ ਨਹੀਂ ਆ ਸਕਦੇ। ਮਤਲਬ ਪਿੰਡ ਛੱਡ ਕੇ ਨਹੀਂ ਆ ਸਕਦੇ। ਤੁਹਾਨੂੰ ਕੀ ਲੱਗਦਾ ਵੀ ਪਾਣੀ ਕਿੰਨੇ ਦਿਨਾਂ 'ਚ ਇੱਥੇ 1 2 3 4 ਦਿਨ ਕਿੰਨੇ ਦਿਨ ਡਿਪੈਂਡ ਕਰਦਾ ਜਿੰਨਾ ਕਿ ਡੈਮ ਤੇ ਹਾਂ ਜੇ ਨਹੀਂ ਛੱਡਦੇ, ਜੇ ਹੋਰ ਪਾਣੀ ਛੱਡਤਾ ਤੇ ਮੁਸੀਬਤ ਵੱਧ ਸਕਦੀ ਹੈ। ਔਰ ਉਹ ਵੀ ਹੈ ਕਿ ਆਪਣਾ ਚਲੋ ਆਪਾਂ ਤਾਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਵੀ ਜਿੰਨੀ ਜਲਦੀ ਹੋ ਸਕੇ ਉਹੀ ਹੈ। ਤੇ ਬਾਕੀ ਸਲੂਟ ਹੈ ਜੀ ਇੰਡੀਆ ਆਰਮੀ ਨੂੰ ਜਿਹੜੀ ਇਹੋ ਜਿਹੇ ਕੰਮ 'ਚ ਨਹੀਂ ਧੰਨਵਾਦ ਤੁਹਾਡਾ। ਨਹੀਂ ਧੰਨਵਾਦ ਨਹੀਂ ਜੀ, ਅਸੀਂ ਸਲੂਟ ਕਰਦੇ ਹਾਂ ਇੰਡੀਆ ਆਰਮੀ। ਥੈਂਕ ਯੂ। ਠੀਕ ਹੈ ਸਰ, ਧੰਨਵਾਦ ਹੈ ਜੀ। ਬਸ ਇੱਥੋਂ ਲਾ ਲਓ ਭਾਈ, ਆ ਕੰਧ ਤੋੜ ਦੇਣੀ ਉਹਨੇ। ਬਸ ਕਰੋ ਹਾਂ, ਬਸ ਕੋਈ ਗੱਲ ਨਹੀਂ। ਗੱਡੀ ਤਾਂ ਕੱਢ ਦਿੰਦੇ। ਨਹੀਂ ਗੱਡੀ ਕਢਾ ਦਾਂ, ਕੋਈ ਨਹੀਂ, ਗੱਡੀ ਦਾ ਕੋਈ ਚੱਕਰ ਨਹੀਂ। ਧਿਆਨ ਨਾਲ ਪਾਣੀ ਦੇ ਕੱਪ ਜਿਹੜੇ
ਪ੍ਰਸ਼ਾਦੇ ਨਾ ਰੱਖਿਓ, ਚੌਲ ਤਾਂ ਬਾਹਰ ਹੀ ਵਰਤਾ ਦਾਂਗੇ, ਬਾਹਰ ਹੀ ਵਰਤਾਉਣੇ ਪੈਣੇ। ਹਾਂ ਚੌਲ ਬਾਹਰ। ਡੱਬੇ ਰੱਖ ਦਿਓ। ਹਾਂ ਇਹ ਹੁੰਦਾ ਪਾਣੀ ਹੋਇਆ, ਪਾਣੀ ਚ ਲਿਕਵਿਡ ਨਾ ਲਿਆਓ, ਜਿਹੜਾ ਉਹ ਦੂਜਾ ਵਾ ਖਰਾਬ ਨਹੀਂ ਹੁੰਦਾ, ਉਹ ਕੋਈ ਗੱਲ ਨਹੀਂ। ਉਹ ਜਿਹੜਾ ਖਰਾਬ ਨਹੀਂ ਹੁੰਦਾ, ਉਹ 6-6 ਮਹੀਨੇ ਉਹਦੀ ਮਿਆਦ ਆ। ਹਾਂ ਉਹ ਸਾਈਡ ਤੇ ਲਾ ਕੇ ਫੜਾ ਰਹੇ ਸਾਰਿਆਂ ਨੂੰ, ਸਾਈਡ ਤੇ ਲਾ ਕੇ ਸਾਈਡ ਤੇ ਫੜਾ ਕੇ ਫੜ ਦਿਓ। ਚੱਲ ਚੱਲ ਚੱਲ। ਸੋਨੇ ਭਾਈ ਇਹਨੂੰ ਮੂੰਹ ਕਰੀ ਬਣਾਇਆ, ਸੇਵਾਦਾਰਾਂ ਨੂੰ ਬਾਈ ਭੁੱਖ ਲੱਗ ਗਈ ਆ ਬਹੁਤ। ਕਾਂਤਾ ਡਾਕਟਰ ਵੀ ਗਰਮ ਗਰਮ ਪ੍ਰਸ਼ਾਦੇ